द हरप्रीत सिंह शो दे अज दे इस एपिसोड विच आप सब नूं जय नूं आखदे हां। मैं हां तुहाडा होस्ट हरप्रीत सिंह, सरी ब्रिटिश कोलंबिया कैनेडा तों। अज दे इस प्रोग्राम विच असीं एक बहुत ही महत्वपूर्ण विषय ते गलबात करन जा रहे हां, क्योंकि जिस व्यक्ति दे बारे असीं गल करनी है उहनां दी बहुत वड्डी देन है आर्ट नूं। रिनाउंड पोर्ट्रेट पेंटर आर्टिस्ट मेहर सिंह जी हाल ही विच अकाल चलाना कर गए ने, ते एक बहुत ही मशहूर आर्ट क्रिटिक जयतेग सिंह अनंत जी नाल असीं गलबात करके उहनां दे जीवनी बारे कुछ जानकारी लवांगे कि उन्होंने की कॉन्ट्रीब्यूशन है पेंटिंग्स नूं, ते खास तौर उत्ते उन्होंने जीवन विचों की कुछ सीखा जा सकता है। सो आओ स्वागत करते हैं सरदार जयतेग सिंह अनंत जी का, ते उन्हां कोलों मेहर सिंह जी के संबंध में होर जानकारी लेने। जी आयां जी, सत श्री अकाल जयतेग सिंह अनंत जी। हाँ, सत श्री अकाल हरप्रीत जी, थैंक्स, थैंक यू इनवाइट मिली है हरप्रीत सिंह शो। अनंत साहब, तुसीं बहुत सारिया अखबारों के लंबे समय तक एज आ आर्ट क्रिटिक काम किया है भारत के, तो अज सरदार मेहर सिंह जी ने जिहड़े हाल ही अकाल चलाना कर गए ने, उन्हां दे जीवन संबंधी सानू दसो। तुहाडी बड़ी नेड़ता सी उन्हां दे नाल, तुसीं उन्हां नूं किस नज़रिए तों देखदे हो एज एन आर्टिस्ट, ते उन्हां दी की देन हैगी है जी? हरप्रीत जी, मेरा अपना सरदार मेहर सिंह होरां दे नाल पिछले 45 सालां तों इक लंबा अरसा मेरी उन्हां नाल दोस्ती रही है। दोस्ती दा जिहड़ा सी कारण, क्योंकि मैं कला दे नाल जुड़िया हुआ सा और मैं कॉलेज ऑफ आर्ट्स दे विच अज तो 52 साल पहला मैं इहदे च पोस्ट ग्रेजुएशन कर मैं आर्ट्स दे विच पढ़ाई कीती है, ते मेरी हमेशा ये इच्छा हुंदी सी कि चंगे कलाकारां दा काम वेख्या जाए, और मैं उहनां दे काम तों बहुत ही ज़्यादा प्रभावित सा, क्योंकि सरदार शोभा सिंह पंजाब दे इक नामवर पेंटर होए ने, ते मैनू ये पता लगा सी कि उन्हां दा जिहड़ा एक शोभा सिंह दा शागिर्द सी सरदार अमर सिंह, उन्हां नाल मेरी पुरानी सांझ सी और वो चंडीगढ़ रहिंदे सन, उन्हां तों पता लगा कि मेरा एक गुर भाई दिल्ली च हुंदा है जिहदा नाम सरदार मेहर सिंह है, ते मैं इन्हां नूं दिल्ली दे विच पहली बार 1975-76 दे विच इन्हां नूं मिलिया सां। उस वक्त इन्हां दा स्टूडियो जिहड़ा है कनाट प्लेस रिगल सिनेमे दे उत्ते इन्हां दा स्टूडियो सी, उस स्टूडियो MGM दे नां दे एसोशिएट्स, क्योंकि तीन जणिआं ने सांझा वह बनाया हुआ सी, मेहर सिंह जी, गुरदेव सिंह ते महेश, इस तरह। ते त्रिनगर दे विच दिल्ली च रहिंदे सन, अनेक बार मैनूं इन्हां दा जाण दा मौका मिलिया कि सरदार मेहर सिंह दी जिहड़ी बिगनिंग है, ये मेरा विचार है कि इन्हां ने 1946 दे नेड़े तेड़े, क्योंकि ये लाहौर दे विच ही 1 अक्टूबर 1929 दे विच सरदार सुदागर सिंह दे घर पैदा होए सन, ते लाहौर दे विच इन्हां दी जिहड़ी मुढ़ली एजुकेशन हुई है, और लाहौर दे विच ही उस 1946 दे विच पहली बार सरदार शोभा सिंह जी नूं उन्हां दे स्टूडियो दे विच मिले ने। जदों गए ने ते उस सरदार साहब खाना खा रहे सन, ते बैठे ने देखिया कि ईजल ते उन्हां दी एक पेंटिंग गुरु नानक साहब दी पई है जिन्हों पेंट कर रहे ने, ते दीवार ते सोनी माईवाल दे, वो पेंटिंग वेख के और उन्हां ते कुर्बान हो गए, और उन्होंने तैया कर लिया कि जे जिंदगी दे विच मैं आर्ट फील्ड दे विच मैं अख्तियार आर्ट फील्ड नूं करना है, ते मैं सरदार शोभा सिंह नूं ही अपना गुरु ध्याणा। इन्हां ने गुरु सरदार शोभा सिंह होरां नूं अपना गुरु बना लिया, और दिल्ली तो मगरों पार्टीशन ते दिल्ली आ गए, लाहौर तो मगरों पार्टीशन मगरों दिल्ली आ गए, और दिल्ली जदों आए तो इन्हां दा रबता अंदरेटे, क्योंकि सरदार जी अंदरेटे चले गए सन सरदार जी दे नाल लिया, और दिल्ली दे विच इन्हां ने जिहड़ी आर्ट दी जिहड़ी एजुकेशन 1949-1954 तक दिल्ली पोलीटैक्निक जिहड़ा सी उहदे च फाइन आर्ट्स दा 5 ईयर इन्हां ने दिल्ली दे विच डिप्लोमा लिया, और डिप्लोमा लैण तों मगरों कुछ देर फ्रीलांस करदे रहे, गाहे बगाहे अंदरेटे जांदे रहे, और सरदार जी तों कला दे फाइन जिहड़ा है रियलिस्टिक पोर्ट्रेचर इहदे जिहड़े गुर ने ਉਹ ਸਾਰੇ ਉਹਨਾਂ ਕੋਲੋਂ ਲੈਂਦੇ ਰਹੇ, ਕਿਵੇਂ ਕਲਰ ਮਿਕਸਿੰਗ ਕਰਦੇ ਹਾਂ, ਕਿਹੜੀਆਂ ਕੈਨਵਸਿਸ ਜ਼ਰੂਰ ਹੁੰਦੀਆਂ ਨੇ, ਕਿਵੇਂ ਤਿਆਰ ਕਰਦੇ ਹਾਂ, ਇਹ ਸਾਰਾ ਕੁਛ ਇਹਨਾਂ ਨੇ ਸ਼ੋਭਾ ਸਿੰਘ ਜੀ ਤੋਂ। ਮਗਰ ਇਹਨਾਂ ਨੂੰ 1958 ਦੇ ਵਿੱਚ
अमेरिकन एम्बेसी च एक आर्टिस्ट के तौर पर इन्हों सर्विस नौकरी मिल गई और 58 तो लैके उन्होंने 1972 तक अमेरिकन एम्बेसी दिल्ली दे बतौरे आर्टिस्ट काम किया और आर्टिस्ट के तौर पर इन्होंने जोड़े नामवर जिहड़ियां शख्सियत सन उस वक्त के वर्तमान से जोड़े बाकी राष्ट्रपति जोड़े हुए सन अमेरिका के पहले उन्होंने इन्होंने पोर्ट्रेट्स बनाए और उस वक्त इन्होंने अमेरिकन जोड़ा सी प्रेजिडेंट उन्होंने एक एप्रीसीएशन लैटर भी दिता और मैं इतने दसना चाहता हाँ कि इन्होंने जो कला सीखी जो कला इन्होंने वह शोभा सिंह से उस शोभा सिंह का इन्होंने बहुत प्रभाव से उस शोभा सिंह के जोड़े दूजे पक्ष भी सन इन्होंने जिंदगी अडोप्ट की शोभा सिंह जिते एक चंगा पेंटर से वो शोभा सिंह पेंटर के नाल एक चंगा बुत काला सी स्कल्पटर सी और उन्हें काफ़ी बुत भी बनाए ने इस तरह मेहर सिंह एक पेंटर के नाल एक स्कल्पटर भी सी और इन्हें जिहड़ियां शोभा सिंह दियां जिहड़े चंगे पक्ष सन उन्हें जिंदगी अडाप्ट किते और इन्होंने अंबैसी दे विच कई अंबैसीडर्स दियां बस्ट और जिहड़ियां ने उन्हां दे स्टैचूज इन्होंने बनाए और काफ़ी समा बहुत ही चंगा इन्हों का काम से पेंटिंग पोर्ट्रेट लैंडस्केप लैंडस्केप के भी धनी सन और जो सामने बैठ के और पोर्ट्रेचर सामने ही बिठा के ये तैयार करते सन और इन्हों की जी ब्रश सन जी टोन सी जी इन की कलर मिक्सिंग सी जी कलर की चॉइस सी वो दूजिया नालों नवेकली सी और पोर्ट्रेट यहोजे सन कि बंदा मूँह बोलता तुहाडे नाल संवाद करता है तुसी उहदे नाल गलबात कर सकते हो ये इन्हां दे पोर्ट्रेट दे विच खासियत सी right. और फिर 72 दे विच जो इन्होंने अमेरिकन एम्बेसी छड़ी है और उस तो मगरों इन्होंने तीन जाने ने रल के कनाट प्लेस सीता दे जिहड़े तुसी वाकफ हो दिल्ली च बड़े बड़े ट्रेड फेयर होंदे सन जो कुछ भी उन्होंने कॉन्ट्रैक्ट्स लेंदे वड्डे तौर पर पैविलियन लैके उन्होंने जो आर्ट वर्क है वह कमर्शियली करते और इन्होंने जी जी समा एक छोटी जी ब्रेक का बहुत धन्यवाद जो तुम इन्होंने बारे सू दस रहे हो क्योंकि आर्ट की दुनिया में एक बहुत व्डा धक्का लगा इन्होंने जान के नाल पर इन्हें जी शख्सियत सी इन्हों की जी देन है हमेशा ही याद रखी जाएगी तो खास तौर पर एज अ पोर्ट्रेट पेंटर जो इन्हों का नाम मशहूर होया इन्हों का इंटरस्ट टूवर्ड्स पेंट पोर्ट्रेट से जो ज़्यादा से कि होर भी पक्ष सन जिन्हों के उत्ते इन्हों का ध्यान रहा तो थोड़ी इन्हों के नाल नेड़ता इन्होंने सारे इशूज़ उत्ते गलबात करते हैं इस छोटी जी कमर्शियल ब्रेक तो बाद दर्द तो आराम एलोपैथिक दवाइयां खाने नाल आता जाता है पर इसके साइड इफेक्ट्स भी होंदे हन नैचुरल तरीके दे सप्लीमेंट्स नाल तुहाडी दर्द नूं जड़ों खत्म करन विच मार्क्स फार्मेसी दे हिंदी पंजाबी बोलन वाले स्टाफ तुहाडी मदद कर सकते हैं ये अपने प्रोडक्ट्स कैनेडा दे हर हिस्से विच भी भेजते हैं अपॉइंटमेंट बुक करने लई अज ही कॉल करो 604-596-1774 या फिर विजिट करो 8035-120 Street Delta दर्द नूं जड़ों खत्म करो ਕੀ ਤੁਸੀਂ ਸਰੀ ਡੈਲਟਾ ਰਿਚਮੰਡ ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 604-825-9295 ਉੱਤੇ स्वागत करते हैं जी एक बार फिर आप सब का अज्ज इस प्रोग्राम में अज असी गलबात कर रहे हैं सरदार मेहर सिंह जी के संबंध में तो मेरा साथ दे रहे हैं बहुत ही नामवर शख्सियत सरदार जयदेव सिंह अनंत जिहड़े कि आर्ट क्रिटिक वजों अज सरदार मेहर सिंह जी जिहड़े हाल ही अकाल चलाना कर गए हैं उन्होंने बारे सानू दस रहे हैं एक बहुत ही वधिया शख्सियत सन सरदार मेहर सिंह जी पोर्ट्रेट्स की दुनिया के एक जानी पछानी शख्सियत सन
ਹਮੇਸ਼ਾ ਹੀ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਸੀ ਜਿਹੜੀਆਂ ਉਹ ਬਣਾਉਂਦੇ ਸੀ ਪੋਰਟਰੇਟਸ ਉਹ ਕਾਬਲੇ ਤਾਰੀਫ ਹੈਗੀਆਂ ਸੀ ਅਤੇ ਉਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਬੜੀ ਡਿਟੇਲਸ ਦੇ ਵਿੱਚ ਉਹ ਕੰਮ ਕਰਿਆ ਕਰਦੇ ਸੀ। ਸਰਦਾਰ ਜੈਤਿਕ ਸਿੰਘ ਅਨੰਤ ਬੜੇ ਨਜ਼ਦੀਕੀ ਸਨ ਉਹਨਾਂ ਦੇ ਅਤੇ ਉਹਨਾਂ ਨਾਲ ਅਸੀਂ ਸਾਂਝ ਪਾ ਰਹੇ ਹਾਂ ਕਿ ਕਿਸ ਤਰੀਕੇ ਦੀ ਉਹਨਾਂ ਦੀ ਜਿਹੜੀ ਦੇਣ ਹੈ ਉਸ ਦੇ ਵਿੱਚੋਂ ਕੀ ਕੁਝ ਸਿੱਖਿਆ ਜਾ ਸਕਦਾ ਹੈ। ਸੋ ਅਨੰਤ ਸਾਹਿਬ, ਬ੍ਰੇਕ ਤੋਂ ਪਹਿਲਾਂ ਜੋ ਗੱਲ ਚੱਲ ਰਹੀ ਸੀ ਉਸ ਵਿੱਚ ਤੁਸੀਂ ਦੱਸਿਆ ਇੱਕ ਬਹੁਪੱਖੀ ਸ਼ਖਸੀਅਤ ਸਨ ਹੈ, ਅਮੈਰੀਕਨ ਅੰਬੈਸੀ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਪਰ ਨਾਲ ਨਾਲ ਇਹਨਾਂ ਦਾ ਜਿਹੜਾ ਇੰਟਰਸਟ ਸੀ ਟੂਵਰਡਸ ਪੋਰਟਰੇਟਸ, ਸ਼ੋਭਾ ਸਿੰਘ ਜੀ ਤੋਂ ਤੁਸੀਂ ਦੱਸਿਆ ਬੜੇ ਪ੍ਰੇਰਿਤ ਸਨ, ਤਾਂ ਕੀ ਸਿਰਫ ਇਹ ਪੋਰਟਰੇਟਸ ਵਿੱਚ ਹੀ ਇਹਨਾਂ ਦਾ ਹੁਨਰ ਸੀ ਜਾਂ ਹੋਰ ਲੈਂਡਸਕੇਪ ਜਾਂ ਹੋਰ ਕਈ ਵੱਖਰੀ ਕਿਸਮ ਦੀਆਂ ਪੇਂਟਿੰਗਸ ਵੀ ਕਰਿਆ ਕਰਦੇ ਸੀ? ਦੇਖੋ, ਜਿਹੜਾ ਬੇਸਿਕ ਦਾ ਇਹਨਾਂ ਦਾ ਇਹ ਸੀ, ਪੋਰਟਰੇਚਰ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਜੀ, ਅਤੇ ਆਪਣੀ ਖੁਸ਼ੀ ਦੇ ਲਈ ਇਹ ਲੈਂਡਸਕੇਪ ਬਹੁਤ ਬਣਾਉਂਦੇ ਸਨ, ਔਰ ਇਹਨਾਂ ਨੇ ਕੁਦਰਤ ਪ੍ਰਕਿਰਤੀ ਜਦੋਂ ਵੀ ਜਾਣਾ, ਜਦੋਂ ਇਹਨਾਂ ਨੂੰ ਪਹਾੜ 'ਤੇ ਜਾਣ ਦਾ ਮੌਕਾ ਮਿਲਿਆ, ਦਿੱਲੀ ਦੇ ਵਿੱਚ ਆਊਟਿੰਗ 'ਤੇ ਜਾਣਾ, ਕੋਈ ਮੋਨੂਮੈਂਟਸ ਨੇ, ਇਹਨਾਂ ਨੇ ਬੜੇ ਪੋਰਟਰੇਟਸ ਇਹਨਾਂ ਨੇ ਬਣਾਏ ਨੇ। ਔਰ ਜਿੱਥੋਂ ਤੱਕ ਪੋਰਟਰੇਚਰ ਦੀ ਗੱਲ ਹੈ, ਮੈਂ ਦੱਸਣਾ ਚਾਹੁੰਦਾ ਕਿ 1982 ਦੇ ਵਿੱਚ ਡਾਕਟਰ ਐੱਮ ਐੱਸ ਰੰਧਾਵਾ ਪੰਜਾਬ ਦੇ ਵਿੱਚ ਇੱਕ ਕੰਪੀਟੀਸ਼ਨ ਆਲ ਇੰਡੀਆ ਸੀ, ਮਹਾਰਾਜਾ ਰਣਜੀਤ ਸਿੰਘ ਦੀ ਦੂਜੀ ਸ਼ਤਾਬਦੀ, ਕਿ ਮਹਾਰਾਜਾ ਰਣਜੀਤ ਸਿੰਘ ਦਾ ਪੋਰਟਰੇਟ ਬਣਾਉਣਾ, ਜਿਹਦੇ 'ਚ ਹਿੰਦੁਸਤਾਨ ਦੇ ਟੌਪ ਦੇ ਜਿਹੜੇ ਜਿੰਨੇ ਵੀ ਪੋਰਟਰੇਟ ਪੇਂਟਰ ਸਨ ਉਹਨਾਂ ਨੂੰ ਸੱਦਾ ਦਿੱਤਾ, ਔਰ ਉਹ ਕੰਪੀਟੀਸ਼ਨ ਜਿਹੜਾ ਪਹਿਲਾ ਅਵਾਰਡ ਸੀ ਉਹ ਸਰਦਾਰ ਮੇਹਰ ਸਿੰਘ ਦੇ ਪੋਰਟਰੇਟ ਨੂੰ ਉਸ ਵਕਤ 5,000 ਦਾ ਮਿਲਿਆ ਸੀ, ਔਰ ਉਹ ਜਿਹੜਾ ਪੋਰਟਰੇਟ ਹੈ ਭਾਰਤ ਦੇ ਪ੍ਰਾਈਮ ਮਿਨਿਸਟਰ ਨੂੰ ਪੰਜਾਬ ਗੌਰਮੈਂਟ ਨੇ ਉਹਨੂੰ ਪ੍ਰੈਜੈਂਟ ਕੀਤਾ ਸੀ। ਉਸ ਤੋਂ ਮਗਰੋਂ ਇਹਨਾਂ ਨੂੰ ਇੱਕ ਹੋਰ ਪੋਰਟਰੇਟ ਬਣਾਉਣ ਦਾ ਇਹ ਆਰਡਰ ਦਿੱਤਾ, ਔਰ ਇੱਥੇ ਹੀ ਬਸ ਨਹੀਂ ਕਿ ਜਿਹੜਾ ਸਾਡਾ ਸਿੱਖ ਹਿਸਟਰੀ ਹੈ, ਸਿੱਖ ਕਲਚਰ ਹੈ, ਇਹਨਾਂ 'ਤੇ ਵੀ ਇਹਨਾਂ ਨੇ ਬੜਾ ਕੰਮ ਕੀਤਾ ਹੈ, ਔਰ ਗੁਰੂ ਨਾਨਕ ਸਾਹਿਬ ਦੇ ਉੱਤੇ, ਮਹਾਰਾਜਾ ਰਣਜੀਤ ਸਿੰਘ ਦੇ ਉੱਤੇ, ਬੰਦਾ ਬਹਾਦਰ ਦੇ ਉੱਤੇ, ਇਹ ਜਿਹੜੇ ਇਹਨਾਂ ਦੇ ਜਿਹੜੇ ਸਾਡੇ ਸਿੱਖ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਇਹਨਾਂ ਦੇ ਪੋਰਟਰੇਟ, ਜਿਹੜਾ ਇਹਨਾਂ ਦਾ ਜ਼ਿਆਦਾ ਵਰਕ ਜਿਹੜਾ ਹੈ ਬੈਂਕ ਆਫ ਪੰਜਾਬ ਔਰ ਪੰਜਾਬ ਸਿੰਧ ਬੈਂਕ ਨੇ ਇੱਕ ਕੈਲੰਡਰਸ ਦੀ ਸੀਰੀਜ਼ ਸ਼ੁਰੂ ਕੀਤੀ ਸੀ, ਜਿਹਦੇ 'ਚ ਸਾਡੇ ਸਿੱਖ ਕਰੈਕਟਰ, ਸਿੱਖ ਹੈਰੀਟੇਜ, ਸਿੱਖ ਹਿਸਟਰੀ ਨੂੰ ਡਿਪਿਕਟ ਕੀਤਾ ਹੁੰਦਾ ਸੀ, ਜਿਹਦੇ 'ਚ ਕਾਫੀ ਕੰਮ ਇਹਨਾਂ ਨੇ ਉਹਨਾਂ ਨੂੰ ਕੀਤਾ। ਔਰ ਇਸ ਤੋਂ ਇਲਾਵਾ ਜਿਹੜੀਆਂ ਯੂਨੀਵਰਸਿਟੀਆਂ ਨੇ, ਜਿਵੇਂ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ, ਔਰ ਹੋਰ ਜਿਹੜੇ ਸਾਡੇ ਅਦਾਰੇ ਨੇ, ਪੰਜਾਬ ਆਰਟ ਕੌਂਸਲ, ਇਹਨਾਂ ਨੇ ਬਹੁਤ ਹੀ ਜ਼ਿਆਦਾ ਕੰਮ ਕੀਤਾ। ਔਰ ਇਹਨਾਂ ਦੀ ਇੱਕ ਪੇਂਟਿੰਗ ਸੀ, ਇਹਨਾਂ ਦੀ ਚੰਡੀਗੜ੍ਹ ਦੇ ਵਿੱਚ ਇੱਕ ਐਗਜੀਬਿਸ਼ਨ 11 ਅਗਸਤ 1985 'ਚ ਡਿਪਾਰਟਮੈਂਟ ਆਫ ਕਲਚਰਲ ਅਫੇਅਰ ਨੇ ਲਾਈ ਸੀ, ਔਰ ਉਸ ਮੈਚ ਦੇ ਵਿੱਚ ਇਹਨਾਂ ਨੇ ਇੱਕ ਪੇਂਟਿੰਗ ਰੱਖੀ ਸੀ ਕਾਰ ਸੇਵਾ, ਜਿਹੜੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ, ਉਹਦੇ 'ਚ 1000 ਜਿਹੜੇ ਨੇ ਫੇਸਿਸ ਨੇ ਉਹਨਾਂ ਨੂੰ ਦਿਖਾਉਣਾ, ਇਹ ਛੋਟਾ ਕੰਮ ਨਹੀਂ ਸੀ। ਔਰ ਉਹਨਾਂ ਦੇ ਬੇਗੋ ਸਵਾਮੀ, ਮੈਨੂੰ ਯਾਦ ਹੈ, ਕਿਉਂਕਿ ਐਗਜੀਬਿਸ਼ਨ ਮੈਂ ਹੀ ਔਰਗਨਾਈਜ਼ ਕੀਤੀ ਸੀ, ਮੈਂ ਉਹਦਾ ਕੋਆਰਡੀਨੇਟਰ ਸਾਂ, ਅਤੇ ਉਸ ਵਕਤ ਇਹਨਾਂ ਨੂੰ ਉਸ ਪੇਂਟਿੰਗ ਦਾ 30,000 ਮਿਲਦਾ ਸੀ, ਮਗਰ ਇਹਨਾਂ ਨੇ ਉਹ ਆਫਰ ਟਕਰਾ ਦਿੱਤੀ ਸੀ, ਕਹਿੰਦੇ ਨਹੀਂ ਮੈਂ ਇੱਕ ਦੇਣ ਲਈ ਨਹੀਂ, ਮੈਂ ਆਪਣੇ ਲਈ ਬਣਾਈ ਹੈ। ਔਰ ਉਸ ਵਕਤ ਇਹਨਾਂ ਦੇ ਹੋਰ ਵੀ ਜਿਹੜੇ ਨੇ ਲੈਂਡਸਕੇਪ, ਜੱਸਾ ਸਿੰਘ ਆਹਲੂਵਾਲੀਆ, ਔਰ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੇ ਕੁਛ ਜਿਹੜੇ ਸਿਲੈਕਟਡ ਪੋਰਟਰੇਟਸ ਵਿੱਚੋਂ ਭਾਈ ਵੀਰ ਸਿੰਘ ਦਾ ਪੋਰਟਰੇਟ ਹੈ, ਸਰ ਗੰਗਾ ਰਾਮ ਦਾ ਪੋਰਟਰੇਟ ਹੈ, ਸਰ ਛੋਟੂ ਰਾਮ ਦਾ ਪੋਰਟਰੇਟ ਹੈ, ਸਰ ਜੋਗਿੰਦਰ ਸਿੰਘ ਦਾ ਪੋਰਟਰੇਟ ਹੈ, ਇਹ ਜਿਹੜੇ ਨੇ, ਇਸ ਤੋਂ ਇਲਾਵਾ ਡਾਕਟਰ ਐੱਮ ਐੱਸ ਰੰਧਾਵਾ ਦਾ ਪੋਰਟਰੇਟ ਹੈ, ਇਹ ਹੁਣ ਮੈਂ ਸਕਰੀਨ 'ਤੇ ਦੇਖਿਆ ਸੀ, ਟ੍ਰਿਬਿਊਨ ਦੇ ਐਡੀਟਰ ਰਹਿ ਚੁੱਕੇ ਪ੍ਰੇਮ ਪਾਟੀਆ ਦਾ ਪੋਰਟਰੇਟ ਹੈ, ਇਹ ਸ਼ੀਲਾ ਪਾਟੀਆ ਦਾ ਪੋਰਟਰੇਟ ਹੈ, ਸ਼ਿਵ ਬਟਾਲਵੀ ਦਾ ਪੋਰਟਰੇਟ, ਪੋਰਟਰੇਟ ਤਾਂ ਇੰਨੇ ਬਣਾਏ ਨੇ ਕਿ ਉਹਨਾਂ ਦੀ ਗਿਣਤੀ ਕਰਨੀ ਮੇਰੇ ਲਈ ਸੰਭਵ ਹੈ, ਅਸੰਭਵ ਹੈ ਕਿ ਮੈਂ ਗਣ ਕਰ ਨਹੀਂ ਸਕਦਾ। ਔਰ ਇੱਥੇ ਬਸ ਨਹੀਂ ਕਿ ਇਹਨਾਂ ਨੇ ਬਹੁਤ ਹੀ ਆਰਟ ਦੇ ਵਿੱਚ ਅਵਾਰਡ ਲਏ ਨੇ, ਔਰ ਅਵਾਰਡ ਦੇ ਵਿੱਚ ਜਿਹੜੇ ਨੇ ਇਹਨਾਂ ਨੂੰ ਪੰਜਾਬ ਦਾ ਸਟੇਟ ਅਵਾਰਡ ਇਹਨਾਂ ਨੂੰ ਇੱਕ ਬੜਾ ਵੱਡਾ ਮਿਲਿਆ, ਫਿਰ ਪੰਜਾਬ ਰਤਨ ਦਾ ਇਹਨਾਂ ਨੂੰ ਅਵਾਰਡ ਦਿੱਤਾ, ਔਰ ਜਿਹੜਾ ਇਹਨਾਂ ਨੂੰ ਪਹਿਲਾ ਅਵਾਰਡ ਲਾਹੌਰ 'ਚ 1946 'ਚ YMCA ਤੋਂ ਮਿਲਿਆ। ਉਸ ਤੋਂ ਬਾਅਦ ਜਿਹੜੀ ਅੰਮ੍ਰਿਤਸਰ ਠਾਕਰ ਸਿੰਘ ਜਿਹੜੀ ਇਹ ਫਾਈਨ ਆਰਟਸ ਗੈਲਰੀ ਹੈ, ਉਹਦੇ 'ਚ ਇਹਨਾਂ ਨੂੰ ਬੜੇ ਅਵਾਰਡ ਮਿਲੇ ਲਲਿਤ ਕਲਾ ਤੋਂ, ਮਗਰ ਇਹ ਅਵਾਰਡਾਂ ਤੋਂ ਉੱਤੇ ਸਨ।
ਇੱਕ ਕਲਾਕਾਰ ਹੀ ਨਹੀਂ ਸਨ, ਇੱਕ ਪਰਮ ਮਨੁੱਖ ਸਨ। ਇਹਨਾਂ ਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ, ਕਿਉਂਕਿ ਸੋਭਾ ਸਿੰਘ ਦਾ ਵੀ ਵੈਸਟਰਨ ਜਿਹੜਾ ਸੀ ਲਿਟਰੇਚਰ ਦਾ ਉਹ ਬਹੁਤ ਹੀ ਪੜ੍ਹਦੇ ਸਨ। ਇਸੇ ਤਰ੍ਹਾਂ ਇਹ ਜਦੋਂ ਵੀ ਇਹਨਾਂ ਨੂੰ ਵਿਹਲ ਹੋਵੇ ਇਹ ਪੜ੍ਹਦੇ ਸਨ, ਔਰ ਬਹੁਤ ਹੀ ਮਿਲਾਪੜੇ ਸੁਭਾਅ ਦੇ ਸਨ, ਬੜੇ ਨਿੱਘੇ ਸਨ। ਇਹਨਾਂ ਦੇ ਕੋਲ ਰੋਜ਼ ਹੀ ਪੰਜਾਬ ਦੇ ਚੋਂ ਕੋਈ ਨਾ ਕੋਈ ਹੋਰ ਥਾਵਾਂ ਤੋਂ ਮਿਲਣ ਆਉਂਦੇ, ਉਹ ਇਹਨਾਂ ਦੇ ਕੰਮ ਨੂੰ ਦੇਖਦੇ, ਇਹਨਾਂ ਦੀ ਸਟਾਈਲ ਨੂੰ ਦੇਖਦੇ, ਔਰ ਇਹ ਦੇਖਦੇ ਕਿ ਵੀ ਤੁਸੀਂ ਕਿਸ ਤਰ੍ਹਾਂ ਕੰਮ ਕਰਦੇ ਹੋ, ਕੈਨਵਸ ਕਿਵੇਂ ਤਿਆਰ ਕਰਦੇ ਹੋ, ਕਿਹੜੀ ਕੈਨਵਸ ਹੋ ਬੋਰਡ 'ਤੇ ਕਰਦੇ ਹੋ, ਕਲਰ ਕਿਹੜੇ ਯੂਜ ਕਰਦੇ ਹੋ, ਕਿਵੇਂ ਮਿਕਸ ਕਰਦੇ ਹੋ, ਕਿਹੜੇ ਕਲਰ ਨੂੰ ਪ੍ਰੈਫਰ ਕਰਦੇ ਹੋ, ਇਹ ਸਾਰਾ ਕੁਝ ਜਿਹੜੀਆਂ ਚੀਜ਼ਾਂ ਇਹ ਬੈਠ ਕੇ। ਔਰ ਕਈ ਵਾਰ ਇਹ ਵਰਕਸ਼ਾਪਾਂ ਦੇ ਵਿੱਚ ਔਨ ਦੀ ਸਪਾਟ, ਮਗਰ ਮੈਂ ਜਿਹੜੀ ਮੈਂ ਸ਼ੁਰੂ 'ਚ ਦੱਸਣਾ ਚਾਹੁੰਦਾ ਸਾਂ, ਮੈਨੂੰ ਇਹ ਅੱਜ ਹਰਪ੍ਰੀਤ ਸਿੰਘ ਸ਼ੋਅ ਦੇ ਜਿਹੜੇ ਸਾਡੇ ਦੇਖ ਰਹੇ ਨੇ ਸਾਡੇ ਸਰੋਤੇ, ਉਹਨਾਂ ਨੂੰ ਬੜੇ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਸਰਦਾਰ ਮੇਰ ਸਿੰਘ ਇਸ ਫਾਨੀ ਸੰਸਾਰ ਤੋਂ 26 ਅਗਸਤ ਦਿਨ ਬੁੱਧਵਾਰ ਨੂੰ ਦਿੱਲੀ ਦੇ ਵਿੱਚ 91 ਸਾਲ ਦੀ ਉਮਰ ਵਿੱਚ ਆਪਣੇ ਸਪੁੱਤਰ ਚਰਨਜੀਤ ਸਿੰਘ ਦੇ ਗ੍ਰਹਿ ਵਿੱਚ ਉਹ ਸਦਾ ਸਾਨੂੰ ਛੱਡ ਕੇ ਚਲੇ ਗਏ ਨੇ। ਔਰ ਇਹੋ ਜਿਹਾ ਕਲਾਕਾਰ ਪੰਜਾਬ ਵਿੱਚ ਪੈਦਾ ਨਹੀਂ ਹੁੰਦਾ, ਔਰ ਜਿਹਨਾਂ ਦੀ ਅੰਤਮ ਅਰਦਾਸ ਤੇ ਭੋਗ ਆਉਂਦੇ ਸੋਮਵਾਰ 31 ਅਗਸਤ ਨੂੰ ਦਿੱਲੀ ਦੇ ਵਿੱਚ ਹੋਵੇਗੀ। ਔਰ ਉਹ ਇੰਨੇ ਨੇਕ ਇਨਸਾਨ ਸਨ। ਰਾਈਟ, ਜੈਦੇਵ ਸਿੰਘ ਆਨੰਦ ਜੀ, ਕਿਉਂਕਿ ਤੁਹਾਡੀ ਬੜੀ ਨੇੜਤਾ ਸੀ, ਬੜੀ ਕਲੋਜ਼ਲੀ ਤੁਸੀਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਸ਼ਖਸੀਅਤ ਜੋ ਸੀ ਉਸ ਵਿੱਚ ਖਾਸ ਤੌਰ ਦੇ ਉੱਤੇ, ਜਿੱਥੇ ਉਹ ਇੱਕ ਬਹੁਤ ਵਧੀਆ ਪੇਂਟਰ ਸਨ, ਕਿਹੋ ਜਿਹੇ ਇਨਸਾਨ ਸਨ? ਤੁਸੀਂ ਦੱਸਿਆ ਬਹੁਤ ਉਹਨਾਂ ਦਾ ਇੰਟਰਸਟ ਸੀ ਟੂਵਰਡਸ ਪੜ੍ਹਨ ਲਿਖਣ ਦਾ, ਪਰ ਉਸ ਦੇ ਨਾਲ ਨਾਲ ਕਿਸ ਤਰ੍ਹਾਂ ਉਹਨਾਂ ਨੇ ਆਰਟ ਨੂੰ ਪ੍ਰਮੋਟ ਕੀਤਾ, ਇਹਨਾਂ ਸਾਰਿਆਂ ਵਿਸ਼ਿਆਂ 'ਤੇ ਗੱਲਬਾਤ ਕਰਦੇ ਜੀ ਕੁਛ ਹੀ ਦੇਰ ਤੱਕ ਵਾਪਸ ਆ ਕੇ ਇਸ ਬ੍ਰੇਕ ਤੋਂ ਬਾਅਦ। ਦੇਖਦੇ ਰਹੋ ਦਾ ਹਰਪ੍ਰੀਤ ਸਿੰਘ ਸ਼ੋਅ, ਅਤੇ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਬੈਸਟ ਹੋਮ ਕਿਚਨ ਕੈਬਨਿਟਸ, ਜੋ ਕਿ ਲੋਅਰ ਮੇਨਲੈਂਡ ਦੀ ਇੱਕ ਜਾਣੀ ਪਛਾਣੀ ਕੰਪਨੀ ਹਨ, ਉਹਨਾਂ ਦੇ ਸਹਿਯੋਗ ਨਾਲ। ਇਹ ਕਹਿੰਦੇ ਨੇ ਕਿ ਘਰ ਦੀ ਸ਼ਾਨ ਹੁੰਦੀ ਹੈ ਕਿਚਨ, ਅਤੇ ਇਸ ਨੂੰ ਬਿਹਤਰ ਬਣਾਉਣ ਲਈ ਕਸਟਮ ਹਾਈ ਐਂਡ ਘਰਾਂ ਤੋਂ ਲੈ ਕੇ ਇਹ ਮਲਟੀ ਯੂਨਿਟ ਪ੍ਰੋਜੈਕਟਸ ਵਿੱਚ ਕੰਮ ਕਰਦੇ ਨੇ। ਹਰ ਤਰ੍ਹਾਂ ਦਾ ਸਪੈਸ਼ਲ ਕੈਬਨਿਟ ਦਾ ਕੰਮ ਕਰਾਉਣ ਲਈ ਬੈਸਟ ਹੋਮ ਕਿਚਨ ਕੈਬਨਿਟਸ ਨੂੰ ਯਾਦ ਰੱਖੋ। ਕਾਲ ਕਰੋ ਸੁਰਜੀਤ ਏਸੀ ਨੂੰ 604-591-8171, 604-591-8171, ਅਤੇ ਇਹਨਾਂ ਦੀ ਈਮੇਲ ਹੈ info@besthomekitchens.com। ਨਵਾਂ ਘਰ ਬਣਾ ਰਹੇ ਹੋ ਜਾਂ ਪੁਰਾਣੇ ਘਰ ਨੂੰ ਰੈਨੋਵੇਟ ਕਰਨ ਦੀ ਸੋਚ ਰਹੇ ਹੋ, ਪਤਾ ਨਹੀਂ ਚੱਲ ਰਿਹਾ ਕਿ ਟਾਈਲਸ ਕਿਹਦੇ ਕੋਲੋਂ ਲਵਾਈਆਂ ਜਾਣ, ਤਾਂ ਫਿਰ ਤੁਹਾਡੀ ਦੌੜ ਖਤਮ ਹੁੰਦੀ ਹੈ ਅਮਨ ਟਾਈਲਸ ਕੋਲ ਪਹੁੰਚ ਕੇ। ਗ੍ਰੈਨਾਈਟ, ਮਾਰਬਲ, ਪੋਰਸਲਿਨ, ਸਿਰਾਮਿਕ ਟਾਈਲਸ, ਕਿਚਨ, ਬਾਥ, ਸ਼ਲੂਟਰ ਦੇ ਕਸਟਮ ਸ਼ਾਰ ਬੇਸ, ਫਾਇਰ ਪਲੇਸਿਸ, ਡੈਕਸ ਅਤੇ ਦੀਵਾਰਾਂ 'ਤੇ ਟਾਈਲਸ ਲਾਉਣ ਦੀ ਮਹਾਰਤ ਰੱਖਦੇ ਹਨ। ਹਰ ਬਜਟ ਦਾ ਕੰਮ ਕਰ ਸਕਦੇ ਹਨ। ਕਾਲ ਕਰੋ ਮਿਸਟਰ ਅਮਨ ਨੂੰ 778-316-3510, 778-316-3510। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ AMC ਇੰਸ਼ੋਰੈਂਸ ਦੇ ਸਹਿਯੋਗ ਦੇ ਨਾਲ। ਇਹਨਾਂ ਦੇ 9 ਦਫ਼ਤਰ ਨੇ ਲੋਅਰ ਮੇਨਲੈਂਡ ਵਿੱਚ, ਜੋ ਤੁਹਾਨੂੰ ਸਰਵ ਕਰਦੇ ਨੇ ਸਵੇਰੇ 8:30 ਤੋਂ ਲੈ ਕੇ ਰਾਤ ਦੇ 9 ਵਜੇ ਤੱਕ। ਹੋਮ, ਆਟੋ, ਟਰੈਵਲ, ਬਿਜ਼ਨਸ, ਲਾਈਫ ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣ ਦੀ ਸੋਚ ਰਹੇ ਹੋ, ਤਾਂ ਫਿਰ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਸਹੀ ਪ੍ਰੋਡਕਟਸ ਬਾਰੇ ਜਾਣਕਾਰੀ ਲੈ ਸਕਦੇ ਹੋ। 604-507-6868, 604-507-6666 ਇਹਨਾਂ ਦਾ ਫੋਨ ਨੰਬਰ ਹੈ। ਸੋ ਕੁਝ ਹੀ ਪਲਾਂ ਤੱਕ ਵਾਪਸ ਆਉਂਦੇ ਅਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਾਂਗੇ ਸਰਦਾਰ ਜੈਤੇਕ ਸਿੰਘ ਜੀ ਅਨੰਤ ਨਾਲ, ਅਤੇ ਜਾਣਕਾਰੀ ਲਵਾਂਗੇ ਸਰਦਾਰ ਮਿਹਰ ਸਿੰਘ ਜੀ ਦੇ ਜੀਵਨ ਸੰਬੰਧੀ। ਭਾਰਤ ਪੈਸੇ ਭੇਜਣੇ ਹੋਣ ਜਾਂ ਫਿਰ ਮੰਗਵਾਉਣੇ ਹੋਣ, ਤਾਂ ਯਾਦ ਰੱਖੋ ਪੰਜਾਬ ਫੋਰੈਕਸ ਨੂੰ। ਤਸੱਲੀਬਖਸ਼ ਸੇਵਾਵਾਂ ਅਤੇ ਵਧੀਆ ਰੇਟ ਦੇਣ ਦੀ ਇਹ ਗਾਰੰਟੀ ਕਰਦੇ ਹਨ। ਅੱਜ ਹੀ ਕਾਲ ਕਰੋ 604-349-1313 ਉੱਤੇ। ਲੈਣਾ ਚਾਹੁੰਦੇ ਹੋ ਨਵੇਂ ਤੇ ਵਧੀਆ ਅਪਲਾਈਂਸਿਸ, ਜਿਵੇਂ ਕਿ ਸਟੋਵ, ਓਵਨ, ਫ੍ਰਿਜ, ਵਾਸ਼ਰ ਡਰਾਇਰ, ਮਾਈਕ੍ਰੋਵੇਵ, ਫ੍ਰੀਜ਼ਰ ਜਾਂ ਡਿਸ਼ਵਾਸ਼ਰ, ਤਾਂ ਫਿਰ ਪਹੁੰਚੋ ਪ੍ਰੀਮੀਅਮ ਅਪਲਾਈਂਸਿਸ ਤੇ। ਇਹਨਾਂ ਦੀਆਂ 3 ਬ੍ਰਾਂਚਸ ਸਰੀ, ਐਬਟਸਫੋਰਡ ਤੇ ਚਿਲਵੈਕ ਵਿੱਚ ਹਨ। ਇੱਥੇ ਤੁਹਾਨੂੰ ਵਾਜਬ ਕੀਮਤਾਂ ਤੇ ਅਪਲਾਈਂਸਿਸ ਮਿਲਣਗੇ। ਇਹ ਡਿਲੀਵਰੀ ਤੇ ਇੰਸਟਾਲੇਸ਼ਨ ਵੀ ਕਰਦੇ ਹਨ। ਸਪੈਸ਼ਲ ਪੈਕੇਜਸ ਫਾਰ ਬਿਲਡਰਸ ਐਂਡ ਹੋਮ ਓਨਰਸ। ਕਾਲ 604-590-4140, 604-590-4140। ਸ਼ਾਈਨ ਫੈਮਿਲੀ ਡੈਂਟਲ ਕਲੀਨਿਕ ਡਾਕਟਰ ਸਤਪ੍ਰੀਤ ਸਿੰਘ ਦੀ ਦੇਖ ਰੇਖ ਹੇਠ ਆਧੁਨਿਕ ਮਸ਼ੀਨਾਂ ਦੀ ਵਰਤੋਂ ਨਾਲ ਤੁਹਾਡੇ ਦੰਦਾਂ ਦੀ ਸਹੀ ਕੇਅਰ ਕਰਦੇ ਹਨ। ਇਹਨਾਂ ਦੀ ਸੇਵਾਵਾਂ ਵਿੱਚ ਦੰਦਾਂ ਨੂੰ ਸਾਫ਼ ਕਰਨਾ, ਕਰਾਊਨਸ, ਬ੍ਰਿਜਸ, ਡੈਂਟਲ ਇੰਪਲਾਂਟਸ, ਰੂਟ ਕਨਾਲ, ਡੈਂਚਰਸ, ਬੋਂਡਿੰਗ ਅਤੇ ਵਨੀਰਸ, ਐਕਸਟ੍ਰੈਕਸ਼ਨਸ, ਬੋਨ ਕ੍ਰੈਫਟਿੰਗ ਆਦਿ ਸ਼ਾਮਲ ਹਨ। ਬੱਚਿਆਂ ਦੀ ਡੈਂਟਿਸਟਰੀ ਦੇ ਵੀ ਮਾਹਰ ਹਨ। ਇਹ ਇੰਸ਼ੋਰੈਂਸ ਕੰਪਨੀਜ਼ ਨੂੰ ਡਾਇਰੈਕਟਲੀ ਬਿੱਲ ਭੇਜਦੇ ਹਨ ਅਤੇ ਤੁਹਾਨੂੰ ਘੱਟ ਤੋਂ ਘੱਟ ਚਾਰਜ ਕਰਨ ਦਾ ਵਾਅਦਾ ਕਰਦੇ ਹਨ। ਫੋਰ ਸਪੈਸ਼ਲ ਸ਼ਾਈਨ ਐਂਡ ਸਮਾਈਲ 604-503-0320 ਤੇ ਕਾਲ ਕਰੋ। ਕਿੰਗ ਜਾਰਜ ਸੁਪਰ ਸਟੋਰ ਦੇ ਕੋਲ, ਯੂਨਿਟ 370, 7488 ਕਿੰਗ ਜਾਰਜ ਬੁਲੇਵਾਰਡ, ਸਰੀ।
ਸ਼ਾਮਲ ਹੋ ਤੁਸੀਂ ਦਾ ਹਰਪ੍ਰੀਤ ਸਿੰਘ ਸ਼ੋਅ ਵਿੱਚ ਅਤੇ ਅੱਜ ਮੇਰਾ ਸਾਥ ਦੇ ਰਹੇ ਨੇ ਸਰਦਾਰ ਜੈਤੇਕ ਸਿੰਘ ਅਨੰਤ ਐਜ਼ ਆ ਆਰਟ ਕ੍ਰਿਟਿਕ ਅੱਜ ਗੱਲ ਕਰ ਰਹੇ ਨੇ ਕਿ ਸਰਦਾਰ ਮਿਹਰ ਸਿੰਘ ਜੋ ਕਿ ਹਾਲ ਹੀ ਵਿੱਚ ਅਕਾਲ ਚਲਾਣਾ ਕਰ ਗਏ ਉਹਨਾਂ ਦੀ ਕੀ ਦੇਣ ਹੈ ਆਰਟ ਦੀ ਫੀਲਡ ਨੂੰ ਆ ਇਸ ਸੰਬੰਧ ਵਿੱਚ ਹੋਰ ਗੱਲਬਾਤ ਕਰਦੇ ਹਾਂ ਸਰਦਾਰ ਜੈਤੇਕ ਸਿੰਘ ਅਨੰਤ ਜੀ ਨਾਲ ਸੋ ਅਨੰਤ ਸਾਹਿਬ ਬ੍ਰੇਕ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਜੋ ਕਾਬਲੀਅਤ ਸੀ ਉਸ ਬਾਰੇ ਬਹੁਤ ਸਾਰਾ ਜ਼ਿਕਰ ਕੀਤਾ ਹੈਗਾ ਥੋੜ੍ਹਾ ਜਿਹਾ ਪਰਸਨਲ ਉਹਨਾਂ ਦੇ ਬਾਰੇ ਸਾਨੂੰ ਦੱਸੋ ਕਿਹੋ ਜਿਹੀ ਉਹਨਾਂ ਦੀ ਸ਼ਖਸੀਅਤ ਸੀ ਕਿਉਂਕਿ ਤੁਸੀਂ ਬਹੁਤ ਨੇੜਤਾ ਰੱਖਦੇ ਸੀ ਉਹਨਾਂ ਨਾਲ ਸੋ ਜਦੋਂ ਤੁਸੀਂ ਆਸ ਪਾਸ ਦੇਖਦੇ ਹੋ ਉਸ ਸਮੇਂ ਜਦੋਂ ਤੁਸੀਂ ਲਿਖਿਆ ਵੀ ਕਰਦੇ ਸੀ ਉਹਨਾਂ ਦੀ ਪੇਂਟਿੰਗਸ ਤੋਂ ਤੁਸੀਂ ਬਹੁਤ ਮੁਤਾਸਰ ਹੋਇਆ ਕਰਦੇ ਸੀ ਸੋ ਕੀ ਉਹਨਾਂ ਦੀ ਜਦੋਂ ਅਸੀਂ ਉਹਨਾਂ ਦੀ ਲੈਗੇਸੀ ਦੀ ਗੱਲ ਕਰਦੇ ਹਾਂ ਤੁਸੀਂ ਕੀ ਸਮਝਦੇ ਉਹਨਾਂ ਦੀ ਕੀ ਦੇਣ ਹੈਗੀ ਹੈ ਆਰਟਸ ਨੂੰ ਅਤੇ ਕਿਹੋ ਜਿਹੀ ਸ਼ਖਸੀਅਤ ਸਾਨੂੰ ਜਿੱਥੋਂ ਤੱਕ ਦੇਣ ਦੀ ਗੱਲ ਹੈ ਕਿ ਉਹਨਾਂ ਦੀ ਬੜੀ ਵੱਡੀ ਦੇਣ ਹੈ ਕਿਉਂਕਿ ਉਹ ਜਿਹੜੇ ਵਰਤਮਾਨ ਜਿਹੜਾ ਪੀਰੀਅਡ ਹੈ ਕਿ ਜਿਹੜੀ ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਅੱਜ ਦੀ ਪਨੀਰੀ ਹੈ ਉਹ ਵਧੇਰੇ ਅਮੂਰਤ ਕਲਾ ਵੱਲ ਜਾ ਰਹੀ ਹੈ ਜਿਹਨੂੰ ਅਸੀਂ ਆਧੁਨਿਕ ਕਲਾ ਜਾਂ ਮਾਡਰਨ ਆਰਟ ਕਹਿੰਦੇ ਹਾਂ ਉਹਦੇ ਵੱਲ ਜਾ ਰਹੀ ਹੈ ਮਗਰ ਜਦੋਂ ਇਹਨਾਂ ਦੀ ਝਲਕ ਪੈਂਦੀ ਹੈ ਇਹਨਾਂ ਦਾ ਕੰਮ ਦੇਖਦੇ ਨੇ ਅਤੇ ਲੋਕ ਆਪਣਾ ਰੁੱਖ ਬਦਲ ਲੈਂਦੇ ਨੇ ਆਪਣਾ ਮੂਡ ਬਦਲ ਲੈਂਦੇ ਨੇ ਆਪਣਾ ਸਟਾਈਲ ਬਦਲ ਦਿੰਦੇ ਨੇ ਔਰ ਇਹਨਾਂ ਨੇ ਬੜੇ ਜਿਹੜੇ ਪੁੰਗਰ ਕਲਾਕਾਰਾਂ ਲਈ ਉਹ ਪ੍ਰੇਰਨਾ ਸਰੋਤ ਸਨ ਉਹ ਚਾਨਣ ਮੁਨਾਰਾ ਸਨ ਉਹਨਾਂ ਲਈ ਮਾਰਗਦਰਸ਼ਨ ਸਨ ਔਰ ਹਰ ਇੱਕ ਨੂੰ ਉਹ ਪ੍ਰੇਰਦੇ ਸਨ ਉਹ ਆਪਣੀਆਂ ਟੈਕਨੀਕਸ ਦੇ ਵਿੱਚ ਉਹ ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ ਇਹ ਬੱਚਿਆਂ ਦੇ ਵਿੱਚ ਬੱਚੇ ਸਿਆਣੇ 'ਚ ਸਿਆਣੇ ਉਹ ਕਿਉਂਕਿ ਪੰਜਾਬ ਦੇ ਵਿੱਚ ਕਈ ਇੰਸਟੀਟਿਊਸ਼ਨ ਕਈ ਔਰਗਨਾਈਜੇਸ਼ਨ ਟਾਈਮ ਟੂ ਟਾਈਮ ਆਰਟ ਵਰਕਸ਼ਾਪਸ ਲਗਾਉਂਦੀਆਂ ਸਨ ਔਰ ਉਹ ਹਰ ਵਰਕਸ਼ਾਪ ਦੇ ਵਿੱਚ ਇਸ ਲਈ ਜਾਂਦੇ ਸਨ ਇੱਕ ਤਾਂ ਜਿਹੜੇ ਨੌਜਵਾਨਾਂ ਦੇ ਨਾਲ ਸੰਗ ਉਹਨਾਂ ਦਾ ਕੰਮ ਦੇਖਿਆ ਜਾਏ ਅਤੇ ਉਹਨਾਂ ਨੂੰ ਕੁਛ ਨਾ ਕੁਛ ਗਾਈਡ ਕੀਤਾ ਜਾਏ ਇਹ ਬਹੁਤ ਹੀ ਠੰਡੇ ਬੜੇ ਕੂਲ ਸੁਭਾਅ ਦੇ ਵਿਅਕਤੀਤਵ ਦੇ ਬੰਦੇ ਸਨ ਇਹਨਾਂ 'ਚ ਕਦੇ ਹੋਮਾ ਹੰਕਾਰ ਇਹ ਨਹੀਂ ਸੀ ਔਰ ਸਭ ਤੋਂ ਵੱਡੀ ਮੈਂ ਜਿਹੜੀ ਗੱਲ ਦੇਖੀ ਹੈ ਕਿ ਅੱਜ ਦੇ ਵਿੱਚ ਜਿਹੜਾ ਗੁਰੂ ਅਤੇ ਚੇਲੇ ਦਾ ਰਿਸ਼ਤਾ ਹੈ ਇਹ ਬਹੁਤ ਹੀ ਘੱਟ ਉਹਨੂੰ ਨਿਭਾਉਂਦੇ ਨੇ ਔਰ ਇਹਨਾਂ ਨੇ ਆਪਣੇ ਗੁਰੂ ਚੇਲੇ ਦੇ ਰਿਸ਼ਤੇ ਨੂੰ ਤੋੜ ਤੱਕ ਨਿਭਾਇਆ ਔਰ ਸਰਦਾਰ ਸ਼ੋਭਾ ਸਿੰਘ ਦੇ ਜਿਹੜੇ 1940 ਤੱਕ ਉਹਨਾਂ ਨਾਲ 40 ਤੋਂ ਲੈ ਕੇ 1986 ਸਰਦਾਰ ਸ਼ੋਭਾ ਸਿੰਘ 1986 ਨੂੰ 22 ਅਗਸਤ ਨੂੰ ਫੋਤ ਹੋਏ ਸਨ ਇਹਨਾਂ ਨੇ ਤਦ ਤੱਕ ਮੈਨੂੰ ਯਾਦ ਹੈ ਜਦੋਂ ਸ਼ੋਭਾ ਸਿੰਘ ਜੀ ਦੀ ਡੈਥ ਹੋਈ ਹੈ ਅਤੇ ਸ਼ੋਭਾ ਸਿੰਘ ਦੇ ਸੰਸਕਾਰ ਸਮੇਂ ਫਿਊਨਲ 'ਤੇ ਇਹਨਾਂ ਨੇ ਪੂਰਾ ਆਪਣੇ ਉਸਤਾਦ ਨੂੰ ਜਿਹੜਾ ਹੈ ਸਾਥ ਨਿਭਾਇਆ ਅਸੀਂ PGI ਸ਼ੋਭਾ ਸਿੰਘ ਹੋਰਾਂ ਨੂੰ ਮਿਲਣ ਜਾਂਦੇ ਸਾਂ ਕਈ ਵਾਰ ਇਕੱਠੇ ਔਰ ਬਾਅਦ ਵਿੱਚ ਵੀ ਜਦੋਂ ਅਸੀਂ ਕੀਰਤਪੁਰ ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਗਏ ਹਾਂ ਅਤੇ ਸ਼ੋਭਾ ਸਿੰਘ ਦੀਆਂ ਜਲ ਅਸਥੀਆਂ ਇਹਨਾਂ ਨੇ ਹੀ ਚੁੱਕੀਆਂ ਸਨ ਔਰ ਇਹਨਾਂ ਨੇ ਹੀ ਅਸਥੀਆਂ ਜਲ ਪਾਣੀ ਦੇ ਵਿੱਚ ਪਹਿਲਾਂ ਪੈਰ ਰੱਖ ਕੇ ਕਦਮ ਰੱਖ ਕੇ ਔਰ ਕੀਤਾ ਔਰ ਬਾਅਦ ਵਿੱਚ ਅਸੀਂ ਨੈਕਸਟ ਈਅਰ 1987 'ਚ ਮੈਂ ਅਤੇ ਸਰਦਾਰ ਮਿਹਰ ਸਿੰਘ ਅੰਦਰੇਟੇ ਵੀ ਗਏ ਹਾਂ ਸਰਦਾਰ ਸਾਹਿਬ ਦੀ ਪਹਿਲੀ ਜਿਹੜੀ ਡੈਥ ਐਨਵਰਸਰੀ ਸੀ ਪੂਰੇ ਆਪਣੇ ਉਸਤਾਦ ਦੇ ਬਾਰੇ ਸਮਰਪਿਤ ਸਨ ਉਹਨਾਂ ਦੇ ਕੰਮ ਤੋਂ ਔਰ ਇੱਥੋਂ ਤੱਕ ਉਹ ਵੀ ਆਪਣੇ ਜਿਹੜੇ ਸਨ ਇਹਨਾਂ ਦੇ ਪ੍ਰਤੀ ਐਡਾ ਜ਼ਿਆਦਾ ਉਹਨਾਂ ਨੂੰ ਚਾਅ ਸੀ ਔਰ ਕਿ ਆਪਣੇ ਇਹਨਾਂ 'ਤੇ ਮਾਣ ਸੀ ਪ੍ਰਾਊਡ ਸੀ ਕਿ ਸਰਦਾਰ ਮਿਹਰ ਸਿੰਘ ਨੇ ਜਦੋਂ ਉਹ ਕੰਪੀਟੀਸ਼ਨ ਇੱਕ ਹੋਇਆ ਸੀ ਜਿਹੜਾ ਆਲ ਇੰਡੀਆ ਉਹਦੇ 'ਚ ਸ਼ੋਭਾ ਸਿੰਘ ਨੂੰ ਇਨਵਾਈਟ ਕੀਤਾ ਸੀ ਸ਼ੋਭਾ ਸਿੰਘ ਹੋਰਾਂ ਨੇ ਰਿਫਿਊਜ਼ ਕਰ ਦਿੱਤਾ ਸੀ ਉਹਨਾਂ ਨੇ ਕਿਹਾ ਜਿੱਥੇ ਮੇਰੇ ਸਟੂਡੈਂਟਸ ਮੇਰੇ ਚੇਲੇ ਪਾਰਟੀਸਪੇਟ ਕਰਦੇ ਹੋਣਗੇ ਮੈਂ ਉਹਦੇ 'ਚ ਸ਼ਾਮਿਲ ਨਹੀਂ ਹੋਵਾਂਗਾ ਪੰਜਾਬ ਦੀਆਂ ਵੱਡੇ ਅਦਾਰਿਆਂ ਨੇ ਇਹਨਾਂ ਨੂੰ ਮਾਨ ਤਾਨ ਦਿੱਤਾ ਔਰ ਇਹਨਾਂ ਦਾ ਜਿਹੜਾ ਵਰਕਸ ਜਿਹੜਾ ਇਹਨਾਂ ਨੂੰ ਰੱਖਿਆ ਔਰ ਮੈਨੂੰ ਇਹ ਦੱਸਣ 'ਚ ਖੁਸ਼ੀ ਹੋਵੇਗੀ ਕਿ ਸਾਡੀ ਇੱਕ ਔਰਗਨਾਈਜੇਸ਼ਨ ਜਿਹੜੀ ਨੌਰਥਰਨ ਇੰਡੀਆ 'ਚ ਬੜੀ ਮਸ਼ਹੂਰ ਸੀ ਉਹਦਾ ਨਾਂ ਕੌਨਸੈਪਟ ਸੀ ਮੈਂ ਉਹਦਾ ਜਨਰਲ ਸੈਕਟਰੀ ਸਾਂ ਉਹਦੇ ਪ੍ਰੈਜੀਡੈਂਟ ਸਾਹਿਬ ਗੁਲਜ਼ਾਰ ਸਿੰਘ ਗਿੱਲ ਸਨ ਅਸੀਂ ਇਹਨਾਂ ਨੂੰ 1985 'ਚ ਆਰਟਿਸਟ ਆਫ ਦਾ ਈਅਰ ਅਵਾਰਡ ਚੰਡੀਗੜ੍ਹ 'ਚ ਬੜਾ ਵੱਡਾ ਫੰਕਸ਼ਨ 'ਚ ਜਿਹਦੇ 'ਚ ਪੰਜਾਬ ਦੇ ਸਮੂਹ ਪੰਜਾਬ ਦੇ ਸਾਰੇ ਵੱਡੇ ਵੱਡੇ ਆਰਟਿਸਟ ਸਰਦਾਰ ਕਿਰਪਾਲ ਸਿੰਘ GS ਬਾਂਸਲ ਕਰਤਾਰ ਸਿੰਘ ਸੁਮੇਰ ਪ੍ਰੋਫੈਸਰ ਅਜੀਤ ਸਿੰਘ ਜੱਬਲ ਪ੍ਰੋਫੈਸਰ SS ਪੱਟੀ ਔਰ ਚੰਡੀਗੜ੍ਹ ਦੇ ਜਿੰਨੇ ਵੀ ਹੈ ਉਹ ਸਾਰੇ ਆਰਟਿਸਟ ਸ਼ਾਮਿਲ ਹੋਏ ਸਨ ਕਿਉਂਕਿ ਸਰਦਾਰ ਦਵਿੰਦਰ ਸਿੰਘ ਕਿਉਂਕਿ ਇਹਨਾਂ ਦਾ ਜਿਹੜਾ ਕੰਮ ਸੀ ਇਹ ਕੰਮ ਨੇ ਹੀ ਇਹਨਾਂ ਦੀ ਪਹਿਚਾਣ ਨੂੰ ਬਣਾਇਆ ਔਰ ਉਹਨਾਂ ਦੀ ਪਹਿਚਾਣ ਅੰਤਰਰਾਸ਼ਟਰੀ ਪਿੜ ਦੇ ਵਿੱਚ ਇਹ ਬਣੀ ਹੋਈ ਸੀ ਕਿ ਜੇਕਰ ਸਰਦਾਰ ਸ਼ੋਭਾ ਸਿੰਘ ਤੋਂ ਮਗਰੋਂ ਕੋਈ ਆਰਟਿਸਟ ਹੈ
ਜਿਹੜਾ ਯਥਾਰਥ ਪੇਂਟ ਕਰਦਾ ਹੈ, ਜਿਹੜਾ ਰਿਅਲਿਸਟਿਕ ਦੇ ਵਿੱਚ ਕਲਾ ਕਿਰਤਾਂ ਸਿਰਜਦਾ, ਉਹ ਸਰਦਾਰ ਮੇਹਰ ਸਿੰਘ ਜੀ ਹੈ। ਮੇਹਰ ਸਿੰਘ ਤੋਂ ਉੱਤੇ ਕੋਈ ਸਾਨੂੰ ਅੱਜ ਉਹਨਾਂ ਦੇ ਜਾਣ ਨਾਲੇ ਮਹਿਸੂਸ ਹੋ ਰਿਹਾ ਕੋਈ ਇਹੋ ਜਿਹਾ ਬੱਦਲ ਨਹੀਂ ਕਿ ਉਹਨਾਂ ਦੇ ਪਾਏ ਦਾ ਕੋਈ ਕਲਾਕਾਰ ਪੰਜਾਬ ਵਿੱਚ ਆਵੇ ਔਰ ਆਪਣਾ ਜਿਹੜਾ ਕਲਾ ਦੇ ਜ਼ੋਰ ਦਿਖਾਵੇ। ਉਹਨਾਂ ਦਾ ਇਹੋ ਜਿਹਾ ਕ੍ਰੀਏਟਿਵ ਵਰਕ ਸੀ ਔਰ ਇਹੋ ਜਿਹੇ ਉਹਨਾਂ ਦੇ ਜਿਹੜੀਆਂ ਛੋਵਾਂ ਕਲਾ ਦੇ ਇਹੋ ਜਿਹੀਆਂ ਉਹ ਛੋਵਾਂ ਮਾਰ ਕਵਚ ਕਰਦੇ ਸਨ ਜਿਹੜੀਆਂ ਇੱਕ ਸਾਡੇ ਲਈ ਆਪਣੀਆਂ ਅਜੀਬ ਓ ਗਰੀਬ। ਔਰ ਜਿਹੜਾ ਅੱਜ ਤੁਸੀਂ ਇਹ ਪ੍ਰੋਗਰਾਮ ਉਹਨਾਂ ਲਈ ਅਸੀਂ ਵਿਸ਼ੇਸ਼ ਕਰ ਰਹੇ ਹਾਂ, ਮੈਂ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਪਰਿਵਾਰ ਔਰ ਉਹ ਕਲਾ ਦਾ ਜਿਹੜਾ ਦੁਨੀਆਂ ਭਰ ਦੇ ਵਿੱਚ ਉਹਨਾਂ ਨੂੰ ਚਾਹੁਣ ਵਾਲੇ ਨੇ ਉਹਨਾਂ ਦੇ ਅੱਜ ਦਿਵੇਂ ਵਿਛੋੜੇ ਤੇ ਮੈਂ ਦੁੱਖ ਸਾਂਝਾ ਕਰਦਾ। ਉਹ ਤੁਹਾਡਾ ਵੀ ਮੈਂ ਗ੍ਰੇਟਫੁਲ ਹਾਂ ਕਿ ਤੁਸੀਂ ਹਰਪ੍ਰੀਤ ਸਿੰਘ ਸ਼ੋਅ ਦੇ ਵਿੱਚ ਅੱਜ ਸਮੂਹ ਕਲਾ ਜਗਤ ਨੂੰ ਇਹਦੇ ਵਿੱਚ ਯਾਦ ਕਰਕੇ ਇੱਕ ਬੜਾ ਵੱਡਾ ਕਾਰਜ ਕੀਤਾ। ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਸਾਰਾ ਇਹ ਕੁਛ ਦੱਸਣ ਲਈ ਉਹਨਾਂ ਦੇ ਬਾਰੇ, ਕਿਉਂਕਿ ਇਹੋ ਜਿਹੀ ਸ਼ਖਸੀਅਤਾਂ ਦੇ ਬਾਰੇ ਜ਼ਰੂਰ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਦੇਣ ਰਹੀ ਅਤੇ ਇਸ ਦੇ ਵਿੱਚ ਖਾਸ ਤੌਰ 'ਤੇ ਜਿਹੜੇ ਆਰਟ ਲਵਰਸ ਹੈਗੇ ਨੇ ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਦੁੱਖ ਦੀ ਖਬਰ ਹੈਗੀ ਹੈ। ਤੁਹਾਡਾ ਧੰਨਵਾਦ ਜੀ ਸਾਡੇ ਨਾਲ ਅੱਜ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ, ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਕਿ ਕੰਟਰੀਬਿਊਸ਼ਨ ਹੈਗੀ ਉਹਨਾਂ ਦੀ ਕੋਈ ਨਾ ਕੋਈ ਉਸ ਤੋਂ ਲੋਕਾਂ ਨੂੰ ਆਗਾਜ਼ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੈਤਿਕ ਸਨੰਦ ਜੀ, ਥੈਂਕ ਯੂ। ਸੋ ਇਸ ਸਰਦਾਰ ਜੈਤਿਕ ਸਿੰਘ ਅਨੰਤ ਜਿਨ੍ਹਾਂ ਨੇ ਸਰਦਾਰ ਮੇਹਰ ਸਿੰਘ ਜੀ ਦੇ ਸੰਬੰਧ ਵਿੱਚ ਅਸਾਂ ਉਹਨੂੰ ਦੱਸਿਆ ਹੈ, ਜੋ ਕਿ ਹਾਲ ਹੀ ਵਿੱਚ ਕਾਲ ਚਲਾਣਾ ਕਰ ਗਏ ਸੀ। ਅਤੇ ਇਸ ਚੀਜ਼ ਦੇ ਵਿੱਚ ਮੁੱਖ ਤੌਰ ਦੇ ਉੱਤੇ ਜੈਤਿਕ ਸਿੰਘ ਜੀ ਅਨੰਤ ਜਦੋਂ ਆਉਂਦੇ ਨੇ ਸਾਡੇ ਨਾਲ ਗੱਲਬਾਤ ਕਰਿਆ ਕਰਦੇ ਨੇ, ਪਿਛਲੇ ਵੀ ਸਮੇਂ ਦੇ ਵਿੱਚ ਅਸੀਂ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਉਹ ਸ਼ਖਸੀਅਤਾਂ ਦੇ ਬਾਰੇ ਦੱਸਦੇ ਨੇ ਜਿਨ੍ਹਾਂ ਦੀ ਕਿ ਕੁਛ ਨਾ ਕੁਛ ਦੇਣ ਹੈਗੀ ਹੈ ਸਮਾਜ ਨੂੰ, ਅਤੇ ਉਹਨਾਂ ਦੇ ਜੀਵਨ ਤੋਂ ਕੁਛ ਨਾ ਕੁਛ ਸਿੱਖਿਆ ਜਾ ਸਕਦਾ ਹੈਗਾ। ਸੋ ਆਰਟ ਫੀਲਡ ਦੇ ਵਿੱਚ ਜੋ ਹੈ ਇੱਕ ਬਹੁਤ ਵੱਡਾ ਲੋਸ ਹੋਇਆ, ਪਰ ਹਕੀਕਤ ਹੈ ਹਰ ਕਿਸੇ ਨੇ ਜਾਣਾ ਹੈ, ਪਰ ਇੱਕ ਲੈਗਸੀ ਜੋ ਛੱਡ ਕੇ ਗਏ ਨੇ ਉਸਨੂੰ ਪੂਰਾ ਕਰਨਾ ਨਾਮੁਮਕਿਨ ਬਲਕਿ ਹੋਏਗਾ, ਮੁਸ਼ਕਿਲ ਹੋਏਗਾ। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਗਿਆ ਜੀ ਸਰੀ ਕਲੋਵਰੀ ਦੇ ਪ੍ਰਹੇਜ਼ ਰੈਲੀ ਦੇ ਟੌਪ ਰਿਐਲਟਰ ਜੈ ਸੁਬਰਾਏ ਵੱਲੋਂ, ਜੋ ਕਿ ਰੀਮੈਕਸ ਬਲੂ ਪ੍ਰਿੰਟ ਰਿਐਲਟੀ ਨਾਲ ਕੰਮ ਕਰਦੇ ਹਨ। ਇਹ ਕਮਿਟੀ ਵਿੱਚ ਜਾਣੇ ਜਾਂਦੇ ਹਨ ਆਪਣੀ ਇੰਟੈਗ੍ਰਿਟੀ ਕਮਿਟਮੈਂਟ ਦੇ ਰਿਜ਼ਲਟਸ ਕਾਰਨ। ਇਹਨਾਂ ਨਾਲ ਘਰ ਜਾਂ ਕਮਰਸ਼ਲ ਪ੍ਰੋਪਰਟੀ ਖਰੀਦਣੀ ਜਾਂ ਵੇਚਣੀ ਬਹੁਤ ਸੌਖਾ ਪ੍ਰੋਸੈਸ ਹੈ, ਅਤੇ ਕਹਿੰਦੇ ਨੇ ਕਿ ਜੇਕਰ ਤੁਸੀਂ ਇਹਨਾਂ ਨੂੰ ਕਾਲ ਕਰਦੇ ਤਾਂ 24 ਘੰਟਿਆਂ 'ਚ ਵਾਪਸ ਤੁਹਾਡੀ ਕਾਲ ਨਹੀਂ ਲੁਟਾਉਂਦੇ ਤਾਂ ਤੁਹਾਨੂੰ $500 ਨਗਦ ਵਾਪਸ ਕਰਨਗੇ। ਆਪਣੀ ਪ੍ਰੋਪਰਟੀ ਦੀ ਮੁਫਤ ਮਾਰਕੀਟ ਵੈਲਿਊਏਸ਼ਨ ਦੇ ਸਲਾਹ ਲਈ ਕਾਲ ਕਰੋ 778-974-7784-7478-994-7450। ਇਹਨਾਂ ਦੀ ਈਮੇਲ ਹੈ jo@jaisubrai.ca ਅਤੇ ਵੈਬਸਾਈਟ ਹੈ jaisubrai.ca। ਤੁਸੀਂ ਆਪਣੇ ਘਰ ਨੂੰ ਜੇਕਰ ਇੱਕ ਨਵੀਂ ਅਤੇ ਵੱਖਰੀ ਦਿੱਖ ਦੇਣਾ ਚਾਹੁੰਦੇ ਹੋ ਤਾਂ ਫਿਰ ਐਕਮੀ ਗਲਾਸ ਲਿਮਿਟਡ ਤੁਹਾਡੀ ਮਦਦ ਕਰ ਸਕਦੇ ਹਨ। ਇਹ ਫਰੇਮਲੈਸ ਗਲਾਸ ਰੇਲਿੰਗਸ, ਕਸਟਮ ਵੁੱਡ ਕਲੋਜ਼ਟ, ਸ਼ਾਵਰ ਦੇ ਟੱਬ ਡੋਰਸ, ਸ਼ਾਵਰ ਸਲਾਈਡਰਸ, ਬੈਵਲਡ ਵੁੱਡ ਜਾਂ ਮੈਟਲ ਟ੍ਰਿਮ ਮਿਰਰਸ ਅਤੇ ਕਸਟਮ ਗਲਾਸ ਵਰਕ ਦੀ ਮਹਾਰਤ ਰੱਖਦੇ ਹਨ। ਵਾਜਬ ਕੀਮਤਾਂ, ਕੁਆਲਿਟੀ, ਕਰਾਫਟਸਮੈਨਸ਼ਿਪ ਅਤੇ ਹਾਈ ਕੁਆਲਿਟੀ ਲਈ ਇਹ ਜਾਣੇ ਜਾਂਦੇ ਹਨ। ਆਪਣੇ ਨਵੇਂ ਪ੍ਰੋਜੈਕਟ ਜਾਂ ਰੈਨੋਵੇਟ ਕਰਨ ਜਾ ਰਹੇ ਘਰ ਲਈ ਕਾਲ ਕਰੋ 604-543-7770 604-543-8777। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਗਿਆ ਇਹੀ ਟਰਾਂਸਪੋਰਟੇਸ਼ਨ ਗਰੁੱਪ ਦੇ ਸਹਿਯੋਗ ਦੇ ਨਾਲ। 1993 ਤੋਂ ਟਰਾਂਸਪੋਰਟੇਸ਼ਨ ਅਤੇ ਸਟੋਰੇਜ ਇੰਡਸਟਰੀ ਵਿੱਚ ਸੇਵਾਵਾਂ ਦੇ ਰਹੇ ਨੇ ਅਤੇ ਇਹਨਾਂ ਦਾ ਮੋਟੋ ਹੈ ਯਾਰ ਕਾਰਗੋ ਇਜ਼ ਆਰ ਰਿਸਪੋਂਸਿਬਿਲਿਟੀ, ਯਾਨੀ ਕਿ ਕੈਨੇਡਾ ਭਰ ਵਿੱਚ ਕਿਤੇ ਵੀ ਇਹਨਾਂ ਦਾ ਤੁਸੀਂ ਆਪਣੇ ਕੋਈ ਪ੍ਰੋਡਕਟਸ ਪਹੁੰਚਾਉਣਾ ਚਾਹੁੰਦੇ ਹੋ ਤਾਂ ਇਹਨਾਂ 'ਤੇ ਡਿਪੈਂਡ ਕਰ ਸਕਦੇ ਹੋ। 604-940-9405-0951 ਇਹਨਾਂ ਦਾ ਫੋਨ ਨੰਬਰ ਹੈ। ਈਮੇਲ ਹੈ shinda@aheer.com ਅਤੇ ਵੈਬਸਾਈਟ ਹੈ aheer.com। ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਧੰਨਵਾਦ। ਤੁਹਾਡਾ ਮੇਰਾ ਸਾਥ ਮੰਡੇ ਟੂ ਫਰਾਈਡੇ ਸ਼ਾਮ ਦੇ 7 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ ਹੋਇਆ ਕਰਦਾ ਹੈ ਅਤੇ ਦੁਨੀਆ ਭਰ ਦੇ ਵਿੱਚ ਦੋ ਤੁਸੀਂ ਲੋਕ ਜੁੜਦੇ ਹੋ ਉਸ ਲਈ ਹੈ ਤੁਹਾਡੇ ਧੰਨਵਾਦੀ। ਤੁਹਾਨੂੰ ਇਹ ਪ੍ਰੋਗਰਾਮਸ ਜੇਕਰ ਪਸੰਦ ਆਉਂਦੇ ਨੇ ਤਾਂ ਇੱਕ ਤੁਹਾਡੇ ਤੋਂ ਸਾਥ ਦੀ ਅਸੀਂ ਮੰਗ ਕਰਦੇ ਹਾਂ ਕਿ ਇਸ ਨੂੰ ਅੱਗੇ ਫੈਲਾਉਣ ਦੇ ਵਿੱਚ ਸਾਡਾ ਸਾਥ ਜ਼ਰੂਰ ਦਿਓ। youtube.com/harpreet singh show ਜਾਂ ਫਿਰ ਫੇਸਬੁੱਕ ਉੱਤੇ ਦਾ ਹਰਪ੍ਰੀਤ ਸਿੰਘ ਸ਼ੋਅ 'ਤੇ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਜੁਆਇਨ ਕਰ ਸਕਦੇ ਹੋ। ਇੱਥੇ ਲੈਣਾ ਆ ਗਿਆ ਤਾਂ ਜੇਕਰ ਮੇਰੇ ਨਾਲ ਸੰਪਰਕ ਕਰਨਾ ਹੋਏ ਤਾਂ 604-603-7555 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਬਣਾ ਸਕਦੇ ਹੋ 604-harpreetsingshow@gmail.com। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਹੈਵ ਅ ਸੇਫ ਈਵਨਿੰਗ ਐਂਡ ਇੰਜੋਏ ਯੋਰਸੈਲਫ। ਐਸੀ
ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਣ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਵੈਨਕਾਸਾ ਟਾਇਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਇਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼ ਪੋਰਸਲੇਨ ਜਾਂ ਸਿਰਾਮਿਕ ਟਾਇਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਇਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 1304284 ਐਵਨਿਊ ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604-330-7363। ਕੁਦਰਤ ਦੇ ਸੌਮਿਆਂ ਦੀ ਵਰਤੋਂ ਆਯੁਰਵੇਦਾ ਰਾਹੀਂ 5000 ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਕੈਨੇਡਾ ਵਿੱਚ ਹੀ ਬਣਾਏ ਗਏ ਹੈਲਥ ਕੈਨੇਡਾ ਵੱਲੋਂ ਅਪਰੂਵਡ 100% ਸ਼ੁੱਧ ਆਯੁਰਵੇਦਿਕ ਡਾਇਟਰੀ ਸਪਲੀਮੈਂਟਸ ਦਾ ਲਾਭ ਲੈ ਸਕਦੇ ਹੋ। ਸਟ੍ਰੈਸ, ਐਂਗਜ਼ਾਇਟੀ, ਇਨਸੋਮਨੀਆ, ਬਲੱਡ ਸ਼ੂਗਰ, ਕਿਡਨੀ, ਬਲੈਡਰ, ਹਾਜ਼ਮਾ, ਆਈਸਾਈਟ ਜਾਂ ਕਿਸੇ ਵੀ ਕਿਸਮ ਦੀ ਬਿਮਾਰੀ ਦਾ ਔਰਗੈਨਿਕ ਇਲਾਜ, ਜੋੜਾਂ ਦੀਆਂ ਦਰਦਾਂ ਤੇ ਸਰੀਰਕ ਮਸਾਜ ਲਈ ਕਈ ਕਿਸਮ ਦੇ ਆਯੁਰਵੇਦਿਕ ਤੇਲ ਵੀ ਉਪਲਬਧ ਹਨ। ਹੋਲਸੇਲ ਕੀਮਤਾਂ ਲਈ ਕਾਲ 604-628-2003।